ਰੱਬਾ ਤੈਨੂੰ ਸਮਝ ਨਹੀਂ ਲੱਗੀ ਤੇਰੇ ਨਾਂ ਤੇ ਵੱਜਦੀ ਠੱਗੀ ਜਗ੍ਹਾ ਜਗ੍ਹਾ ਤੇ ਖੋਲ ਦੁਕਾਨਾਂ ਕੀ ਬਣਾਇਆ ਕੰਜਰ ਖਾਨਾ ਇੱਕ ਪਿੰਡ ਤੇ ਤਿੰਨ ਤਿੰਨ ਡੇਰੇ ਸਦਕੇ ਜਾਈਏ ਰੱਬਾ ਤੇਰੇ ਵੰਨ ਸੁਵੰਨੇ ਭੋਜਨ ਆਉਂਦੇ ਖਾ ਖਾ ਕੰਜਰ ਢਿੱਡ ਵਧਾਉਂਦੇ ਵਿੱਚੇ ਬਾਬੇ ਵਿੱਚੇ ਚੇਲੇ ਹਰ ਕੋਈ ਆਪਣੀ ਗੋਟੀ ਖੇਲੇ ਅੱਡੋ ਅੱਡੀ ਕੰਮ ਵੰਡੇ ਨੇ ਇੱਕ ਦੂਜੇ ਤੋਂ ਵੱਧ ਚੰਡੇ ਨੇ ਸ਼ਕਲ ਵੇਖ ਕੇ ਰੋਗ ਪਛਾਣਨ ਸਭ ਦੇ ਦਿਲ ਦੀਆਂ ਘੁੰਡੀਆਂ ਜਾਣਨ ਕਿਸੇ ਦੇ ਪੁੱਤ ਦਾ ਵਿਆਹ ਨਹੀਂ ਹੁੰਦਾ ਪਹਿਲਾਂ ਟੱਬਰ ਵਸਾ ਨਹੀਂ ਹੁੰਦਾ ਕੋਈ ਵੀ ਕੰਮ ਕਾਰ ਨਹੀਂ ਚੱਲਦਾ ਵੱਡਾ ਕੋਈ ਵਪਾਰ ਨਹੀਂ ਚੱਲਦਾ ਕੰਧ ਦਾ ਰੌਲਾ ਘਰ ਦਾ ਰੌਲਾ ਸਹੁਰਿਆਂ ਕੋਲੋਂ ਡਰਦਾ ਰੌਲਾ ਵੱਡੀ ਵੋਟੀ ਹੁੱਬ ਕੇ ਉੱਠਦੀ ਸਾਰੇ ਸਿਰ ਨੂੰ ਘਰ ਸਿਰ 'ਤੇ ਚੁੱਕਦੀ ਵਿਹੜੇ ਦੇ ਵਿੱਚ ਖੂਨ ਦਾ ਛਿੱਟਾ ਛੋਟਾ ਮੁੰਡਾ ਪਿੰਡਾ ਚਿੱਟਾ ਵੱਡੇ ਮੁੰਡੇ ਨੂੰ ਲੈ ਗਈ ਭੂਆ ਅਤੇ ਫੁੱਫੜ ਕੋਲੋਂ ਸਿੱਖ ਗਿਆ ਜੂਆ ਬੀਬੀ ਭੈਣ ਤੁਸੀਂ ਚੱਲੋ ਮੇਰੇ ਪੁੱਤ ਨਹੀਂ ਹੈ ਕਿਸੇ ਦੇ ਘਰ ਵਿੱਚ ਪੋਸਤ ਵੜਿਆ ਕਿਸੇ ਨੇ ਕੰਮ ਸ਼ਰਾਬ ਦਾ ਫੜਿਆ ਭੁੱਕੀ ਘਰ ਨੂੰ ਲੈ ਕੇ ਬਹਿ ਗਈ ਸੱਤ ਕਿੱਲਿਆਂ 'ਚੋਂ ਅੱਧੀ ਰਹਿ ਗਈ ਘਰ ਘਰ ਵਿੱਚ ਬੜੀ ਬਿਮਾਰੀ ਕਈਆਂ ਦੀ ਮੱਤ ਮੁਕੱਦਮੇ ਮਾਰੀ ਬਾਬਾ ਜੀ ਸਾਡੀ ਬੇਲ ਕਰਾਓ ਜੱਜ ਦੇ ਅੱਖੀਂ ਘੱਟਾ ਪਾਓ ਬੜੇ ਬੜੇ ਦੁਖਿਆਰੇ ਆਉਂਦੇ ਬਾਹਲੇ ਨਸ਼ੇ ਦੇ ਮਾਰੇ ਆਉਂਦੇ ਬਾਬੇ ਮਾਲਾ ਫੇਰੀ ਜਾਂਦੇ ਚੇਲੇ ਸਾਮੀਆਂ ਘੇਰੀ ਜਾਂਦੇ ਕਿਸੇ ਨੂੰ ਧਾਗਾ ਕਰਕੇ ਦੇਤਾ ਬੋਤਲ ਵਿੱਚ ਜਲ ਭਰ ਕੇ ਦੇਤਾ ਇੱਕ ਬਾਬੇ ਦੀ ਗੱਲ ਸੁਣਾਉਣਾ ਜਿੱਥੇ ਮਿੰਦੋ ਦਾ ਆਉਣਾ ਜਾਣਾ ਹੁਣ ਪੁੱਛੋਗੇ ਮਿੰਦੋ ਕਿਹੜੀ ਵਿੱਚ ਵਿਚਾਲੇ ਆ ਗਈ ਜਿਹੜੀ ਮਿੰਦੋ ਪਿੰਡ ਚੋਂ ਬਹੁਤ ਸੁਨੱਖੀ ਬਹਿਣ ਨਹੀਂ ਦਿੰਦੀ ਨੱਕ ਤੇ ਮੱਖੀ ਇੱਕ ਵਾਰ ਜਿੱਧਰ ਦੀ ਲੰਘਦੀ ਨੇਰੀ ਆ ਜੇ ਕਾਲੇ ਰੰਗ ਦੀ ਲਾਟ ਹੈ ਮਿੰਦੋ ਪੂਰੀ ਅੱਗ ਦੀ ਵੈਸੇ ਮੁੰਡਿਆਂ ਦੀ ਚਾਚੀ ਲੱਗਦੀ ਹਰ ਕੋਈ ਆਸਾਂ ਰੱਖੀ ਫਿਰਦਾ ਐਵੇਂ ਪੂਛਲ ਚੱਕੀ ਫਿਰਦਾ ਜਿਹਨੂੰ ਮਿੰਦੋ ਹੱਸ ਬੁਲਾਵੇ ਤਾਂ ਹੀ ਉਹੀਓ ਰਾਤ ਰੋਟੀ ਨਾ ਖਾਵੇ ਉੱਧਰ ਮਿੰਦੋ ਦੇ ਘਰ ਵਾਲਾ ਸਾਰੇ ਪਿੰਡ 'ਚੋਂ ਆਲਸੀ ਵਾਲਾ ਗੱਲ ਕਾਹਦੀ ਸਿਰੇ ਦੀ ਝੂਠ ਇੱਕ ਘੰਟੇ ਵਿੱਚ 70 ਝੂਠ ਮਾਪਿਆਂ ਨੇ ਨਾ ਰੱਖਤਾ ਕੁੱਕਰ ਗੱਲ ਗੱਲ 'ਤੇ ਜਾਂਦਾ ਮੁੱਕਰ ਕਦੇ ਚਿੰਤਾ ਨਹੀਂ ਕੀਤੀ ਘਰ ਦੀ ਸਾਰਾ ਦਿਨ ਆਵਾਰਾ ਕਰਦੀ ਜਾਂ ਸੱਥ ਵਿੱਚ ਖੜਿਆ ਰਹਿੰਦਾ ਜਾਂ ਜੁੰਡਲੀ ਵਿੱਚ ਵੜਿਆ ਰਹਿੰਦਾ ਜਿੱਥੋਂ ਜੋ ਵੀ ਲੱਭਿਆ ਖਾ ਲਿਆ ਤੁਰਦਿਆਂ ਫਿਰਦਿਆਂ ਪੋਸਟ ਲਾ ਲਿਆ ਖਿੜਿਆ ਹੁੰਦਾ ਢੋਲੇ ਗਾਉਂਦਾ ਟੁੱਟਿਆ ਹੁੰਦਾ ਵਾਸਤੇ ਪਾਉਂਦਾ ਇੱਕ ਕਾਰਡ ਲਵਾਉਣ ਦਾ ਕਹਿ ਜੋ ਕੁੱਕਰ ਨੂੰ ਭਾਵੇਂ ਰੋਪੜ ਲੈ ਜਾਓ ਬੜਾ ਮਿੰਦੋ ਨੇ ਤਰਲਾ ਪਾਇਆ ਉਹਨੇ ਕੰਮ ਨੂੰ ਹੱਥ ਨਹੀਂ ਲਾਇਆ ਨਸ਼ਿਆਂ ਪਿੱਛੇ ਚੋਰੀਆਂ ਕਰਦਾ ਕੋਈ ਭਾਂਡਾ ਨਹੀਂ ਛੱਡਿਆ ਕਰਦਾ ਮਿੰਦੋ ਨੂੰ ਕਿਸੇ ਦੱਸ ਚਾ ਪਾਈ ਡੇਰੇ ਵਾਲਾ ਬਾਬਾ ਭਾਈ ਉੱਥੇ ਸੁੱਖਣਾ ਸੁੱਖ ਨਹੀਂ ਮਿੰਦੋ ਤੈਨੂੰ ਬਾਹਲਾ ਦੁੱਖ ਨਹੀਂ ਮਿੰਦੋ ਮਿੰਦੋ ਦੇ ਗੱਲ ਖਾਨੇ ਬਹਿ ਗਈ ਤਿੱਖੜ ਦੁਪਹਿਰੇ ਫਿਰਨੀ ਪੈ ਗਈ ਮਿੰਦੋ ਦੇ ਗੱਲ ਖਾਨੇ ਪੈ ਗਈ ਤਿੱਖੇ ਦੁਪਹਿਰੇ ਖਿਰਨੀ ਪੈ ਗਈ ਦੁਪਹਿਰ ਦਾ ਕੋਈ 1:30 ਵੱਜਿਆ ਮੂੰਹ ਸਿਰ ਮਿੰਦੋ ਪੂਰਾ ਕੱਜਿਆ ਡੇਰੇ ਦੇ ਵਿੱਚ ਵੜ ਗਈ ਮਿੰਦੋ ਹੱਥ ਜੋੜ ਕੇ ਖੜ ਗਈ ਮਿੰਦੋ ਬਾਬਾ ਜੀ ਮੇਰਾ ਘਰ ਵਸਾਓ ਸਾਡੇ ਮਗਰੋਂ ਪੋਸਟ ਲਾਓ ਇਹਨੂੰ ਨਹੀਂ ਕੋਈ ਚਿੰਤਾ ਕਰਦੀ ਮਿੰਦੋ ਭਾਵੇਂ ਮਰਜੇ ਮਰਦੀ ਜੁੱਲੇ ਦੇ ਵਿੱਚ ਵੜਿਆ ਰਹਿੰਦਾ ਖੋਰੇ ਕੀ ਤਈਆ ਚੜਿਆ ਰਹਿੰਦਾ ਵੇ ਛੱਡੇ ਨੇ ਭਾਂਡੇ ਟਿੰਡੇ ਹੁਣ ਵਜਾਉਂਦਾ ਫਿਰਦਾ ਬਿੰਡੇ ਬੜੀ ਸੁਣੀ ਹੈ ਤੁਹਾਡੀ ਚਰਚਾ ਥੋੜ੍ਹਾ ਬਹੁਤ ਕਰਾ ਲਓ ਖਰਚਾ ਜਿੱਦਾਂ ਕਹੋਗੇ ਕਰਦੀ ਰਹਾਂਗੀ ਡੇਰੇ ਚੌਂਕੀਆਂ ਭਰਦੀ ਰਹਾਂਗੀ ਹੁਣ ਬਾਬੇ ਨੇ ਖੋਲੀਆਂ ਅੱਖਾਂ ਤੈਨੂੰ ਬੀਬੀ ਰੱਬ ਦੀਆਂ ਰੱਖਾਂ ਤੂੰ ਨਹੀਂ ਮਰਦੀ ਉਹ ਮਰਨਗੇ ਜਗ੍ਹਾ ਤੋਂ ਤੇਰੇ ਨਾਲ ਕਰਨਗੇ ਕਿਸੇ ਦੇ ਘਰ ਕਲੇਸ਼ ਨਹੀਂ ਪਾਉਂਦੇ ਸੱਚੀ ਗੱਲ ਵੀ ਨਹੀਂ ਲੁਕਾਉਂਦੇ ਸਾਨੂੰ ਜੋ ਵੀ ਨਜ਼ਰੀ ਆ ਰਿਹਾ ਸਾਹਮਣੇ ਬੈਠਾ ਰੋਟੀ ਖਾ ਰਿਹਾ ਪੀਲੀ ਦਾਲ ਹੈ ਛੋਲਿਆਂ ਵਾਲੀ ਕਿਵੇਂ ਪਤੰਦਰ ਨੇ ਸਾਰੀ ਖਾ ਲਈ ਦਾਲ 'ਚ ਜਿਹੜਾ ਕੱਦੂ ਪਾਇਆ ਉਹੀਓ ਤੈਨੂੰ ਰਾਸ ਨਹੀਂ ਆਇਆ ਯਾਦ ਕਰ ਉਹ ਔਰਤ ਕਿਹੜੀ ਤੇਰੀਆਂ ਜੜ੍ਹਾਂ ਵਿੱਚ ਬਹਿ ਗਈ ਜਿਹੜੀ ਹਾਂ ਬਾਬਾ ਜੀ ਹਾਂ ਬਾਬਾ ਜੀ ਉਹ ਭਾਗੇ ਦੀ ਮਾਂ ਬਾਬਾ ਜੀ ਉਹਨੂੰ ਤਾਂ ਮੈਂ ਵੱਲ ਸਿਖਾ ਦੂੰ ਅੱਜ ਹੀ ਜਾ ਕੇ ਪੜ੍ਹਨੇ ਪਾ ਦੂੰ ਨਾ ਨਹੀਂ ਮਿੰਦੋ ਨਾ ਨਹੀਂ ਮਿੰਦੋ ਇਹ ਨਾ ਕਰੀ ਗਣਾ ਨਹੀਂ ਮਿੰਦੋ ਤੂੰ ਕਿਸੇ ਤੋਂ ਲੈਣਾ ਕੀਏ ਆਪਾਂ ਬਚਾਉਣਾ ਆਪਣਾ ਜੀਏ ਕਾਗਜ਼ ਫੜ ਸਮਾਨ ਲਿਖਾਵਾਂ ਤੇਰੇ ਨਾਂ ਦਾ ਪਾਠ ਕਰਾਵਾਂ ਕੁੱਕਰ ਅੱਗੇ ਪਿੱਛੇ ਘੁੰਮੂ ਦੋਵੇਂ ਡੰਗ ਪੈਰਾਂ ਨੂੰ ਚੁੰਮੂ ਆ ਪੂੜੀ ਹੁਣੇ ਖਵਾ ਕੁੱਕਰ ਨੂੰ ਨਾ ਕੋਈ ਦੇਈਂ ਗਵਾ ਦਵਾ ਕੁੱਕਰ ਨੂੰ ਇੱਕ ਪੂੜੀ ਇੱਕ ਚਮਚਾ ਜਲਦਾ ਪੀਤੀ ਜਾਂਦਾ ਕੁੱਕਰ ਕੱਲ੍ਹ ਦਾ ਖਬਰੇ ਜਲ ਦੇ ਵਿੱਚ ਕੀ ਪਾਇਆ ਚੈਚਾ ਪੈਰ ਪੁੰਜੇ ਨਹੀਂ ਲਾਇਆ ਮਿੰਦੋ ਤੇ ਕੁੱਕਰ ਡੇਰੇ ਹੀ ਰਹਿੰਦੇ ਉੱਥੇ ਹੀ ਖਾਂਦੇ ਪੀਂਦੇ ਬਹਿੰਦੇ ਮਿੰਦੋ ਨੂੰ ਚਾਹ ਚੜਿਆ ਰਹਿੰਦਾ ਕੁੱਕਰ ਸੇਵਾ ਵਿੱਚ ਖੜਿਆ ਰਹਿੰਦਾ ਰੋਜ਼ ਰਾਤ ਨੂੰ ਸਤਸੰਗ ਹੁੰਦਾ ਬਾਬੇ ਅੰਦਰੋਂ ਲਾਉਂਦੇ ਕੁੰਡਾ ਇੱਕ ਦਿਨ ਹਨੇਰਾ ਹੋਣ ਨੂੰ ਆਇਆ ਇੱਕ ਚੇਲੇ ਨੇ ਕੁੰਡਾ ਲਾਇਆ ਪਹਿਲਾਂ ਬਾਬੇ ਮੰਤਰ ਪੜਿਆ ਫਿਰ ਹੱਥ ਮਿੰਦੋ ਦਾ ਫੜਿਆ ਮਿੰਦੋ ਚੁੱਪ ਚੁਪੀਤੀ ਜਾਂਦੀ ਜੋ ਕਹਿੰਦੇ ਉਹ ਕੀਤੀ ਜਾਂਦੀ ਸਾਰਾ ਕੁਛ ਭੁਲਾਈ ਫਿਰਦੀ ਪੁੱਠੀ ਸੁੱਥਣ ਪਾਈ ਫਿਰਦੀ ਡੇਰੇ ਦੇ ਵਿੱਚ ਰੌਣਕ ਲੱਗੀ ਕਾਹਦੇ ਬਾਬੇ ਕਾਹਦੀ ਠੱਗੀ ਦੋਵੇਂ ਧਿਰੀ ਮਨਜ਼ੂਰ ਸੀ ਸੌਦਾ ਥੋੜ੍ਹਾ ਮਹਿੰਗਾ ਜ਼ਰੂਰ ਸੀ ਸੌਦਾ ਨਾ ਕੋਈ ਰੋਕੇ ਨਾ ਕੁਝ ਟੋਕੇ ਕੁੱਕਰ ਵੱਲੋਂ ਸਭ ਕੁਝ ਓਕੇ ਅੱਜ ਮਹੀਨਾ ਹੋਣ ਨੂੰ ਆਇਆ ਤੜਕੇ ਕਿਸੇ ਬੂਹਾ ਖੜਕਾਇਆ ਨਾ ਕੋਈ ਕਿਧਰੇ ਸ਼ੋਰ ਸ਼ਰਾਬਾ ਨਾ ਮਿੰਦੋ ਨਾ ਦਿਸਦਾ ਬਾਬਾ ਨਾ ਕੋਈ ਪਿੱਛੇ ਨਿਸ਼ਾਨੀ ਛੱਡੀ ਦੋਵੇਂ ਚੜ੍ਹ ਗਏ ਪਹਿਲੀ ਗੱਡੀ ਸਵਾਦ ਕੁੱਕਰ ਨੂੰ ਪੁੜੀ ਦਾ ਪੈ ਗਿਆ ਅਤੇ ਬਾਬਾ ਮਿੰਦੋ ਕੱਢ ਕੇ ਲੈ ਗਿਆ ਉਹਨਾਂ ਦੂਜੀ ਥਾਂ 'ਤੇ ਆਉਣ ਕਰਕੇ ਉਹਨਾਂ ਦੀ ਰਵਾਨਗੀ ਟੁੱਟੀ ਆਪਣੀ ਅਤੇ ਉਹ ਕੁਛ ਇਹਨੇ ਮਿੰਦੋ ਨੂੰ ਫੜ ਲਿਆ ਆਹ ਬਾਬਾ ਜੀ ਨੇ ਮਿੰਦੋ ਨੂੰ